ਕੁਛ ਪੈ ਗਿਆ ਅੱਖ ਚ, ਅੱਖ ਮੇਰੇ ਯਾਰ ਦੀ ਦੁਖੇ ਲਾਲੀ ਮੇਰੀਆਂ ਅੱਖਾਂ ਦੇ ਵਿੱਚ ਰੜ ਕੇ। ਸਾਡੇ ਐਕਸੀਡੈਂਟ ਦੀ ਗੱਲ ਸੁਣਾਈ ਸੀ ਨਾ ਮੈਂ ਸ਼ਾਇਦ ਪਿਛਲੇ ਵਾਰੀ ਕਿਤੇ ਵਿੱਚ, ਜਦੋਂ ਸਾਡਾ ਐਕਸੀਡੈਂਟ ਹੋਇਆ ਸੀ ਖਬਰ ਤਾਂ ਉਹਨਾਂ ਨੂੰ ਪਤਾ ਸੀ, ਸੂਲੀ ਨੂੰ ਸੂਲ ਬਣਾ ਕੇ ਟਾਲਦੇ ਆ, ਮੋੜਦੇ ਨਹੀਂ, ਰੱਬ ਦੇ ਸ਼ਰੀਕ ਨਹੀਂ ਮੰਨਦੇ, ਜਦੋਂ ਮਰਜ਼ੀ ਤੇ ਆਉਣ ਉਹ ਵੀ ਕਰ ਦਿੰਦੇ। ਪਰ ਜੇ ਸੂਈ ਦੀ ਸੂਲ ਬਣ ਕੇ ਟਲ ਜਾਏ, ਐਦੋ ਵੱਡਾ ਟਾਲਣਾ ਕੀ ਹੋਇਆ, ਉਹਨਾਂ ਦੀ ਕਿਰਪਾ। ਜਦੋਂ ਐਕਸੀਡੈਂਟ ਹੋਇਆ ਉਹਨੀਆਂ ਸਾਡੇ ਪਿੰਡ ਦੇ ਲਾਸ਼ਾਂ ਨਹੀਂ ਪਈਆਂ ਹੋਣੀਆਂ ਜਿੰਨਾ ਸਾਈਂ ਦੇ ਪਿੰਡ ਦੇ ਉੱਤੇ ਪਈਆਂ ਸੀ। ਨੀਲੇ ਨੇ ਜਦੋਂ ਕਹਿੰਦੇ ਸਾਈਂ ਜੀ ਥੋੜ੍ਹਾ ਉੱਠੋ ਨਹਾ ਲਓ, ਕਹਿੰਦਾ ਜਦੋਂ ਨਹਾਤੇ ਆ ਭਰਾ ਵਾਰਾ, ਕਹਿੰਦੇ ਜੀ ਫਿਰ ਵੀ ਨਾ। ਜਦੋਂ ਚੱਕਿਆ ਸਾਈਂ ਜੀ ਕਹਿੰਦੇ ਆਹ ਕੀ ਹੋਇਆ, ਕਹਿੰਦੇ ਥੋੜ੍ਹੀ ਦੇਰ ਠਹਿਰ ਜਾ ਇਹਦੇ 'ਤੇ ਆਉਣ ਵਾਲੀ ਹੈ। ਉਹ ਨਹੀਂ ਪਤਾ ਸੀ ਵੀ ਖਬਰ ਆਉਣ ਵਾਲੀ ਹੈ। ਕਹਿੰਦੇ ਲਾ ਓਏ ਟੈਲੀਵਿਜ਼ਨ ਲਾ, ਜਦੋਂ ਨਿਊਜ਼ ਚੱਲੀ ਥੱਲੇ ਗੁਰਦਾਸ ਮਾਨ ਦਾ ਐਕਸੀਡੈਂਟ, ਦੋਨੋਂ ਬਚ ਗਏ। ਉਦੋਂ ਬਾਅਦ ਫਿਰ ਇਹ ਗੀਤ ਲਿਖਿਆ ਸੀ, ਅੱਖ ਮੇਰੇ ਯਾਰ ਦੀ ਦੁਖੇ ਲਾਲੀ ਮੇਰੀਆਂ ਅੱਖਾਂ ਦੇ ਵਿੱਚ ਰੜ ਕੇ। ਐਕਸੀਡੈਂਟ ਉੱਧਰ ਹੋਏ ਹੋਇਆ, ਸੱਟਾਂ ਇੱਧਰ ਵੱਜੀਆਂ, ਅੱਖ ਯਾਰ ਦੀ ਦੁਖਦੀ ਹੈ, ਲਾਲੀ ਉਹਨਾਂ ਦੀ ਅੱਖਾਂ 'ਚ ਰੜਕਦੀ ਹੈ, ਸਰੀਰ 'ਤੇ ਲਾਸ਼ਾਂ ਪਈ। ਰਾਤੀ ਸੁਰਮਾ ਪਾ ਕੇ ਸੁੱਤੀ, ਨੈਣਾ ਨੂੰ ਮਟਕਾ ਕੇ ਸੁੱਤੀ। ਬੰਦਾ ਬਹੁਤ ਨਿਹਾਰਦਾ ਆਪਣੇ ਆਪ ਨੂੰ, ਉਹਨਾਂ ਯਾਰ ਨੂੰ ਨਿਹਾਰਦਾ ਜਿੰਨਾ ਆਪਣੇ ਆਪ ਨੂੰ ਨਿਹਾਰਦਾ। ਰਾਤੀ ਸੁਰਮਾ ਪਾ ਕੇ ਸੁੱਤੀ, ਨੈਣਾ ਨੂੰ ਮਟਕਾ ਕੇ ਸੁੱਤੀ, ਸੁਪਨੇ ਵਿੱਚ ਘਬਰਾ ਕੇ ਉੱਠੀ, ਸ਼ੀਸ਼ਾ ਵੇਖਿਆ ਜਾ ਉੱਠ ਕੇ ਮੈਂ ਤੜਕੇ, ਅੱਖ ਮੇਰੇ ਯਾਰ ਦੀ ਦੁੱਖੇ ਲਾਲੀ ਮੇਰੀਆਂ ਅੱਖਾਂ ਦੇ ਵਿੱਚ ਤੜਕੇ, ਅੱਖ ਮੇਰੇ ਯਾਰ ਦੀ ਦੁੱਖੇ ਲਾਲੀ ਮੇਰੀਆਂ ਅੱਖਾਂ ਦੇ ਵਿੱਚ ਤੜਕੇ, ਮੇਰੇ ਯਾਰ ਦੀ ਦੁੱਖੇ ਮੇਰੀਆਂ ਅੱਖਾਂ ਦੇ ਵਿੱਚ ਤੜਕੇ, ਅੱਖ ਮੇਰੇ ਯਾਰ ਦੀ ਦੁੱਖੇ। ਫੂਕਾ ਮਾਰੋ ਨੀ ਚੁੰਨੀ ਦਾ ਲੜ ਫੜ ਕੇ, ਅੱਖ ਦੀ ਦੁੱਖੇ ਮੇਰੀਆਂ ਅੱਖਾਂ ਦੇ ਵਿੱਚ ਰੜ ਕੇ, ਅੱਖ ਮੇਰੀ ਯਾਰ ਦੀ ਦੁੱਖੇ।